सत श्री अकाल सारिਆਂ ਨੂੰ ਕੁਕਿੰਗ ਵਿੱਚ ਜੋ ਤੁਹਾਡਾ ਸਵਾਗਤ ਹੈ। ਆਓ ਆਪਾਂ ਅੱਜ ਬਣਾਉਣੇ ਆ ਓਟਸ ਦੀ ਰੈਸਪੀ ਸਪੈਸ਼ਲੀ weight loss ਵਾਲਿਆਂ ਲਈ। ਆਪਾਂ ਪਹਿਲਾਂ ਲਵਾਂਗੇ ਸਿੰਪਲ ਓਟਸ ਜਿਹੜੇ ਫਿੱਕੇ ਬਾਜ਼ਾਰੋਂ ਮਿਲ ਜਾਂਦੇ ਆ, ਉਹਨਾਂ ਨੂੰ ਆਪਾਂ ਰੋਸਟ ਕਰਾਂਗੇ। ਉਹਨੂੰ ਚੰਗੀ ਤਰ੍ਹਾਂ ਭੁੰਨ ਲਵਾਂਗੇ। ਭੁੰਨ ਕੇ ਹਲਕਾ ਹਲਕਾ ਬਰਾਊਨ ਹੋ ਜਾਊਗਾ ਅਤੇ ਉਹਨਾਂ ਦੀ ਖੁਸ਼ਬੂ ਬਹੁਤ ਸੋਹਣੀ ਆਉਣੀ ਸਟਾਰਟ ਹੋ ਜੂਗੀ। ਅਤੇ ਉਹਦੇ ਵਿੱਚ ਆਪਾਂ ਐਡ ਕਰਾਂਗੇ ਸਕਿਮ ਮਿਲਕ। 1 ਗਲਾਸ ਐਡ ਕਰ ਲਿਓ। ਇੱਕ ਤਾਂ ਤੁਹਾਡੇ ਅੰਦਰ ਦੁੱਧ ਵੀ ਚਲਾ ਗਿਆ, ਨਾਲ ਓਟਸ ਵੀ ਚਲੇ ਗਏ, ਤੁਹਾਡਾ ਪੇਟ ਵੀ ਬਿਲਕੁਲ ਭਰਿਆ ਰਹਿਣਾ ਆ। ਅਤੇ ਤੁਸੀਂ ਇਹਦੇ ਵਿੱਚ ਚੀਆ ਸੀਡਸ ਵਗੈਰਾ ਵੀ ਐਡ ਕਰ ਸਕਦੇ ਜੇ ਤੁਸੀਂ ਪਹਿਲਾਂ ਭੇ ਕੇ ਰੱਖੇ ਆ। ਮੈਂ ਤਾਂ ਯਕਦਮ ਰੈਸਪੀ ਬਣਾਈ ਆ, ਤਾਂ ਉਹਦੇ ਵਿੱਚ ਉਹਨੂੰ ਹਲਕਾ ਹਲਕਾ ਆਪਾਂ 2-3 ਮਿੰਟ ਲਈ ਕਰ ਲਾਂਗੇ ਗਰਮ। ਅਤੇ ਉਹਦੇ ਵਿੱਚ ਆਪਾਂ ਐਡ ਕਰਾਂਗੇ ਹਨੀ। ਤੁਸੀਂ ਹਨੀ ਵੀ ਐਡ ਕਰ ਸਕਦੇ ਹੋ 1-2 ਚਮਚ, ਅਤੇ ਤੁਸੀਂ ਸ਼ੱਕਰ ਵੀ ਐਡ ਕਰ ਸਕਦੇ ਹੋ। ਇਹਦੇ ਨਾਲ ਹੀ ਆਪਾਂ ਐਡ ਕਰਦੇ ਉਹਦੇ ਵਿੱਚ ਡਰਾਈ ਨਟਸ ਐਂਡ ਸੀਡਸ। ਇਹ ਮਿਕਸਰ ਵੀ ਮਿਲਦਾ ਬਾਜ਼ਾਰੋਂ ਅਤੇ ਉੱਦਾਂ ਵੀ ਮਿਲਦੇ ਆ ਖੁੱਲ੍ਹੇ ਵੀ। ਅਤੇ ਨਾਲ ਆਪਾਂ ਇਹਦੇ ਵਿੱਚ ਗਾਰਨਿਸ਼ ਦੇ ਲਈ ਐਡ ਕਰਾਂਗੇ ਐਪਲ ਕੱਟ ਕੇ। ਫਰੂਟ ਤੁਸੀਂ ਕੋਈ ਵੀ ਐਡ ਕਰ ਸਕਦੇ ਹੋ। ਦੇਖ ਸਕਦੇ ਹੋ ਬਹੁਤ ਸੋਹਣੀ ਰੈਸਪੀ ਤਿਆਰ ਹੋਈ ਆ, ਬਹੁਤ ਈਜ਼ੀ, ਮਸਾਂ 5 ਮਿੰਟ ਲੱਗੇ ਆ। ਅਤੇ weight loss ਵਾਲਿਆਂ ਲਈ ਬਹੁਤ ਵਧੀਆ ਅਤੇ ਸਪੈਸ਼ਲ ਅਤੇ ਯਮੀ ਰੈਸਪੀ ਆ। ਪਲੀਜ਼ ਟਰਾਈ ਕਰਨਾ। ਥੈਂਕ ਯੂ ਫॉर ਵਾਚਿੰਗ ਕੁਕਿੰਗ ਵਿਦ ਜੋਤ। ਰੈਸਪੀ ਨੂੰ ਸ਼ੇਅਰ ਐਂਡ ਲਾਈਕ ਕਰ ਦਿਆ ਕਰੋ।